ਆਜੋ ਆਜੋ ਵੀਡੀਓ ਵਾਲ ਨਹੀਂ ਦੇਖਣਾ ਤੁਸੀਂ ਆਜੋ ਡੈਡੀ ਜੀ ਬਾਬਾ ਜੀ ਦਾ ਟੁੱਟੇ ਦਾ ਦੱਸ ਠੀਕ ਹੈ ਬਾਬਾ ਜੀ
ਦਾ ਮਸ਼ੀਨ ਹੈ ਭਾਈਜਾਨ ਮੈਂ ਮਿਸਤਰੀ ਤੁਹਾਨੂੰ ਪਿਛਲੀ ਵਾਰੀ ਕੀ ਮਿਲਣਗੇ
ਕੇ ਰੱਖ ਚੀਜ਼ ਬਸ ਕਰਨ ਦੇ ਆ, ਥੋੜਾ ਜਿਹਾ ਰਹਿ ਗਿਆ। ਚਲੋ ਠੀਕ ਹੈ, ਓਕੇ। ਚਲਾ ਓਕੇ। ਮੇਰੇ ਨੂੰ ਕਰ ਮੇਰੇ ਨੂੰ ਕਰ ਮਾੜਾ ਜਿਹਾ ਬੇਨਤੀ ਦਾ ਜ਼ਰੂਰ ਜਾਣਾ ਉਹਨਾਂ ਨੇ ਪਤਾ ਨਹੀਂ ਕਿੰਨਾ ਟਾਈਮ ਲਾ ਦੇਣਾ। ਮਿਸਤਰੀ ਪਤਾ ਨਹੀਂ ਉੱਥੇ ਵੀ ਖਲੋਤਾ ਕਿ ਨਹੀਂ ਮਿਸਤਰੀ ਦੇ ਉਹਨਾਂ ਦਾ ਹੈ। ਛਾਪੜ ਕਿਸੇ ਹੋਰ ਦੀ ਕਸਰ ਦੀ ਜਹਾ ਦੀ ਗੱਲ ਤੇ ਤੇਰੀ ਸਹੀ ਹੈ। ਨਹੀਂ ਹੈਗੀ ਸਰਕਾਰ ਠੀਕ ਇਹ ਉਹਨਾਂ ਦੇ ਰਸਤੇ ਦੀ ਗੱਲ ਕੁਝ ਹੋਰ ਹੁੰਦੀ ਉੱਥੇ ਗੱਡੀਆਂ ਖਲੋਤੀਆਂ ਉਹਦਾ ਕੰਮ ਬੜਾ ਪਿਆਰਾ ਬਣਦਾ ਮੈਂ ਗੋਲੀਆਂ ਦੇ ਮਾਨ ਸਾਲਾ ਭਰਾ ਦਿਓ ਸਮਾਂ ਸਹੀ ਹੈ ਜਾ ਭੈਣ ਕੇ ਦਰਜਨ ਗਾ ਚੌਦਾ ਕਿਹੜਾ ਚੈਲੰਜ ਨਹੀਂ ਸਕੋ ਇੱਕ ਮਿੰਟ ਖਲੋ ਜਾਓ ਇੱਕ ਮਿੰਟ ਭਾਈ थोड़ी सी देना कितना गाठा इसी लागी मेरा चक्का रुको
se diga. ਇੱਕ ਮਿੰਟ ਖਲੋਇਆ ਯਾਰ ਗੱਡੀ ਨੂੰ ਰਗੜਿਓ ਨਿਊਟਰਲ ਕਰਾ ਠੀਕ ਆ ਅੱਗਾ ਹੀ ਹੰਦੇ ਹੱਸੇ ਮਸਲਾ ਕੇ ਪਤਾ ਛੋੜ ਦੇ ਥੋੜਾ ਨਾ ਮੁਸ਼ਕਿਲ ਹੋ ਕਮਲ ਲਾਈ